हाँ जी वीरे फोर्ड 3600 हो गया जी रेडी अपना फ्रंट तो भी क्लीयर है चलो के आह भी अपना मस्टैंग वाला वो लाता घोड़ा स्टील का बाकी भी फिटिंग फुटिंग सारी हो गई है बैटरी बक्सा हो गया भी अपना लाना एम्प की थोड़ी जी सैटिंग रही है यार एम्प आप नवा तैयार आ पे जी पेंट होया पे ओके आ सारा कुछ तो एम्प की सैटिंग करके भी मैं लाया नहीं हजे तो वह नवा सैट तैयार किया थोड़े जे चेंजिस किए हैं पहला एम्प नालों स्टिकर रह गए भी स्टिकर अपना बंदा बुखार चढ़ गया जो अपना रेडियम टेप की कटिंग करता बाकी आह फिल्टर वाले हो गए इतने बैटरी जी जेनुअन आँदी है बिच आँदी सी फार्म ट्रक के फोर्ड के पहला पुराने वो स्टिकर भी अपना बैटरी वाला अंदर लाता उदू बाद एम्पलीफायर की होगी 10 mm वायर के ई आई कंपनी की यार लाइटा लूटा सारा कुछ कंप्लीट हो गया तो आह स्टील वाला अपना स्टीयरिंग व्हील तो इधर आह डंडी ये मैं बहुत सोहनी लगी यार चीज़ भाई हमने लिया इधर अपने आह स्टिकर हो गए तो पावर ट्रैक का अपना मीटर डिजिटल चाबी ला के थोनों चेक हलो जी बिल्कुल नवा मीटर आ भीरे 6 घंटे तो 20 मिनट ट्रैक्टर चलिया भीर तो हूँ यदियाँ भीरे आह क्रोम वाले स्टील वाले हैंडल स्टील दे स्टेनलैस स्टील दे पाइपां हो गई तो वो चीज़ा हो गई उपरलिया तो डस्ट कैप उन्होंने लाने इन थोड़ा जहा चेक करना भीरे आप एम्पलीफायर जो नवा तैयार किया भी वो सूटेबल उदू बाद आप चीज़ तैयार करनी सारी तो पिछे डक डुक अपना सारा कंप्लीट हो गया साइडा पाइप हो गए तो आ भी अपना स्टेनलैस स्टील वाला हो गया हैंडल तो आ दोनों शीशे एको भीरे होना तो पहला वाला ही है तो एको शीशा खराब सी आप नवा पाता तो आ उपर थोड़े भी प्रोजैक्टर जगते दिखाने ये प्रोजैक्टर भीरे आप चलाते हैं इन्हां दा सिंगल पॉइंट चलिया जी ये साइडां ते वाइट आ दोनों साइड तो विचाले है ब्ल्यू जानी साइडां वाली घेरे उन्होंने पिंक वा पंजां दी ते जिहड़े सेंटर वाले रिंग वा उन्हां दे ब्ल्यू आ साइड वालियां दे वाइट आ ते हुण फुल बीम जगा के थोड़े इत्थे भीरे अपना फोकस नहीं आना ये फुल जगाती तो हुण इदों बाद एक होर डिपर आ भीरे इन्हां दा इन्हों प्रोजैक्टर के फ्लैशर चल पे पंजे इदा ही चलन गए एक बटन तो ही हों आप बंद करके दुबारे चलावे वो चीज़ होंगी है भीरे जिदा अपन खेत वाली मोटर स्टार्टर लाने पैदे है ना बंद होकर चलती नहीं जो आप दुबारे कट करके करंट देवे तो फिर इदा फ्लैशर मारूगा तो हूँ 4 लाइटा होर लगे अपन थोड़ा भी दिखाने जी आ साइडा तो भीरे LED बल्ब वाली लाइटा ये 4 लगी हैं 2 फ्रंट पर आ 2 बैकसाइड पर आ ये आप कर दिए बंद इन्हों सुचा भी सारिया इतने लाइया हुई पूरी वधिया सैटिंग तो एक अपना भी ट्रेन वाला हारना जब पोते बैठ के सीट तो इनू खिंचांगे इदा बजूगा तो हम तुम मैं दिखा उपर कि लग्या हुआ ये सिर्फ ट्रेन वाली फीलिंग दी आप देखो जी दूजा ट्रैक्टर खड़ा नाल अपना फार्म ट्रैक मैं उत्ते चढ़ के वीडियो बना रहा तो आ रस्सी खिंचांगे आप इदा बजूगा पार्किंग लाइटा अपन जग फ्रंट दे हेडलाइटा दे नाल उपर हो गई अपन छतरी दे विच आ जगदियां दे दोने तुहानू बैक साइड तो भी दिखाने आप इधर क्रोम दे अंदर दी जगदियां तो बैक लाइटा अपन तां जग रही वा ब्रेक लाइट हैंड ब्रेक लगे हुए तो उपर जग रही है पार्किंग लाइटा देखो जी तो हम थोड़ा इंडीकेटर जगा के दिखाने ये सिंगल सिंगल चल रहा तो नाल ही अंदर अपना रिम च जग रहा तो इधर ला हो गया वो भी नाल ही उदा चल रहा वो अंदर रिम के इतने 4 इंडीकेटर वाली डंडी होगी अपनी थोड़ी बहुती अपन इतों शील्ड लाने वाली रही है भी चीज़ा की एक बार सारिया की सैटिंग हो जाए फिर उदू बाद आप शील्ड कलर ला देनी है ठीक है जी पिछों भी दिखा दें इदा ही जगूगा ये आ चीज़ मैं ना घरे ट्रैक्टर न्यूट्रल करके खड़ा किया होंगे बच्चे कई बार पंगे लैंते भतीजा मेरा छोटा जहा ज़्यादा हल्ती है तो आ फार्म ट्रैक की आप रिनल लाइट लाई है हाईलक्स फोकस आ गया होना जिन्होंने दींदा भीर देख सकते जी तो आ भी अपन लाइटा सारिया भीरे हाईलक्स दिया देखो जी हाईलक्स दिस रहे जी
ਅਤੇ ਇਹ ਵੀ ਵੀਰੇ ਪਿੱਛੇ ਕੰਮ ਕਰਦੇ ਪਲਾਓ ਚੱਲਦੇ ਹੁੰਦੇ ਆ ਜਾਂ ਆਪਣਾ ਸੁਹਾਗਾ ਚੱਲਦਾ ਕੁਛ ਵੀ ਉਹਦੇ ਨਾਲ ਵੀਰੇ ਅਟੈਚ ਆ ਅਤੇ ਸਾਰੀਆਂ ਅਟੈਚਮੈਂਟਾਂ ਚਲੋ ਨਾਲ ਆ ਅਤੇ ਇੱਧਰ ਆਪਣਾ ਬੂਫਰ 4 ਸਬ ਬੂਫਰ ਆ 16 ਇੰਚੀ ਅਤੇ 16 ਹੀ ਸਪੀਕਰ ਆ ਅਤੇ ਵੱਡਾ ਐਂਪਲੀਫਾਇਰ ਆ ਇਹਦਾ ਬੋਕਸ ਐਂਪਲੀਫਾਇਰ ਦਾ ਅਤੇ ਇੱਧਰ ਆਪਾਂ ਵੀਰੇ ਆਹ ਮੋਬਾਈਲ ਚਾਰਜਿੰਗ ਲਾਇਆ ਹੋਰ ਜਿਹੜੇ ਛੋਟੇ ਮੋਟੇ ਚੇਂਜਸ ਕੀਤੇ ਆ ਪਿੱਛੇ ਹੁੱਕ ਵੀਰੇ ਪੂਰੀ ਭਾਰੀ ਲਾਈ ਆਪਾਂ 32 ਕਿਲੋ ਵਾਲੀ ਅਤੇ ਇੱਧਰ ਆਪਾਂ ਟੂਲ ਬਕਸਾ ਲਾਇਆ ਨਵੇਂ ਮਾਡਲ ਦਾ ਪਲਾਸਟਿਕ ਵਾਲਾ ਆ ਬਾਈ ਉਹਨਾਂ ਦੇ ਸ਼ੀਸ਼ੇ ਸੀਗੇ ਪਹਿਲਾਂ ਜਿਹੜੇ ਲਾਏ ਸੀ ਆਪਾਂ ਇਹ ਆਪਾਂ ਨੂੰ ਦੇਸੀ ਮਿਲੇ ਸੀ ਅਤੇ ਬਾਅਦ 'ਚ ਹਾਈਲਕਸ ਦੀ ਪੈਕਿੰਗ 'ਚ ਮਿਲ ਗਏ ਸੀ ਜੈਨੂਅਨ ਤਾਂ ਨਹੀਂ ਮਿਲਦੇ ਉੱਦਾਂ ਲਾ ਦਈਦੇ ਆਪਾਂ ਤਾਂ ਇੱਧਰ ਆਪਣਾ ਸਕੋਰਪੀਓ ਦਾ ਅਲਟੀਨੇਟਰ ਹੋ ਗਿਆ ਅਤੇ ਆਹ ਰੀਨਲ ਟੈਂਕੀ ਵਾਲਾ ਢੱਕਣ ਹੋ ਗਿਆ ਤੇਲ ਵਾਲਾ ਅਤੇ ਆਹ ਹੋਲੈਂਡ ਦੀ ਡੰਡੀ ਹੋ ਗਈ ਆਪਣੀ ਇੰਡੀਕੇਟਰ ਵਾਲੀ ਇਹ ਹੋਲੈਂਡ ਦੀ ਆ ਅਤੇ ਬਾਕੀ ਆ ਨੋਬਾਂ ਨਾਬਾਂ ਸਾਰੀਆਂ ਨਵੇਂ ਮਾਡਲ ਦੀਆਂ ਲਾਈਆਂ ਆਪਾਂ ਫਾਰਮ ਟਰੈਕ 60 ਵਾਲੀਆਂ ਅਤੇ ਆ ਸਟਿੱਕਰ ਸਟੁੱਕਰ ਸਾਰੇ ਇੱਧਰ ਲਾਤੇ ਆ ਅਤੇ ਆ ਪਾਏਦਾਨ ਆ ਹੈਂਡ ਬ੍ਰੇਕ ਕੰਮ ਕਰਦੇ ਕਰਦੇ ਹੈਂਡ ਬ੍ਰੇਕ ਥੋੜ੍ਹੇ ਜਿਹੇ ਸੈੱਟ ਨਹੀਂ ਆਉਂਦੇ ਸੀ ਅਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੀ ਆ ਉਹ ਮੈਂ ਦੂਜੀ ਵੀਡੀਓ 'ਚ ਪਾਊਂਗਾ ਸਪੈਸ਼ਲ ਪੈਰ ਵਾਲੀ ਰੇਸ ਲਈ ਅਤੇ ਉਹ ਪੱਖਾ ਪੁੱਖਾ ਸਾਰੇ ਫੰਕਸ਼ਨ ਚੱਲਦੇ ਕਰਤੇ ਅਤੇ ਇੱਕ ਦੇਖਿਓ ਜੀ ਇਹ ਸਾਰੀ ਜਿਹੜੀ ਫਿਟਿੰਗ ਕੀਤੀ ਆ ਪੂਰੀ ਜੈਨੂਅਨ ਟਾਈਪ ਕੀਤੀ ਆ ਵੀਰੇ ਇੱਦਾਂ ਦੀ ਮੇਰੇ ਹਿਸਾਬ ਨਾਲ ਵੀਰੇ ਜਿਹੜੇ ਬੰਦੇ ਕਰਦੇ ਆ ਤਾਂ ਬਹੁਤ ਵਧੀਆ ਗੱਲ ਆ ਇੱਥੋਂ ਤਾਰਾਂ ਆਈਆਂ ਛਤਰੀ ਦੀਆਂ ਇਹਦੇ 'ਚ ਆ ਗਈਆਂ ਇਹ ਤੋਂ ਬਾਅਦ ਵੀਰੇ ਅੱਗੇ ਸਲੀਵ ਚੱਲ ਗਈ ਆਹ ਸਲੀਵ ਇੱਧਰ ਗਈ ਵੀਰੇ ਉਦੋਂ ਬਾਅਦ ਇਹ ਪਾਈਪ ਦੇ ਅੰਦਰ ਹੋਲ ਕਰਤਾ 250 ਸੂਟ ਦਾ ਅਤੇ ਉੱਥੇ ਜਾ ਕੇ ਨਿਕਲ ਗਈਆਂ ਅਤੇ ਇੱਦਾਂ ਹੀ ਇੱਧਰ ਆ ਕਰੰਟ ਵਾਲੀ ਵਾਇਰ ਆਪਣੀ 250 mm ਪੱਖੇ ਨੂੰ ਵੀ ਸਾਰੇ ਕਾਸੇ ਨੂੰ ਹੀ ਪਾਈ ਹੋਈ ਆ ਅਤੇ ਇੱਧਰ ਇਹ ਹੋਲ ਕਰਕੇ ਇੱਥੇ ਗੱਡੀ ਹੋਈ ਆ ਇਹਦੇ ਦੇਖਦੀ ਹੋਣੀ ਤੁਸੀਂ ਵੀਰੇ ਬਾਕੀ ਵੀਰੇ ਮੈਨੂੰ ਪਤਾ ਕੀ ਆ ਚੀਜ਼ ਇਹ ਹੁੰਦੀ ਆ ਵੀ ਆਪਾਂ ਨੂੰ ਕੰਮ ਸ਼ੌਂਕ ਨਾਲ ਕੀਤਾ ਫਾਹਾ ਵੱਢ ਕੀਤੇ ਕੰਮ ਦਾ ਕੋਈ ਫਾਇਦਾ ਨਹੀਂ ਅਤੇ ਇੱਧਰ ਆਪਣਾ ਪੱਖਾ ਚੱਲ ਪਿਆ 12 ਇੰਚੀ ਫੈਨ ਆ ਪੂਰੀ ਵਧੀਆ ਹਵਾ ਦਿੰਦਾ ਉੱਪਰ ਬੈਠ ਕੇ ਹੁਣ ਤੁਹਾਨੂੰ ਆਪਾਂ ਇੱਥੋਂ ਬਿਨਾਂ ਸਾਰੀਆਂ ਲਾਈਟਾਂ ਦਾ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕਿੰਨਾ ਕੁ ਚਾਨਣਾ ਇਹ ਆਪਣੀਆਂ ਫਰੰਟ ਹੈੱਡ ਲਾਈਟਾਂ ਹੋ ਗਈਆਂ ਫੁੱਲ ਬੀਮ ਹੋ ਗਿਆ ਅਤੇ ਆਹ ਡਿਮ ਹੋ ਗਿਆ ਅਤੇ ਆਹ ਹੋ ਗਿਆ ਆਪਣੀਆਂ ਫਰੰਟ ਵਾਲੀਆਂ 4 ਲਾਈਟਾਂ ਅਤੇ ਉਹ ਪ੍ਰੋਜੈਕਟਰ ਅਤੇ ਆਹ ਸਾਰੇ ਇਹ ਪੂਰਾ ਦਿਨ ਚੜਾਉਂਦਾ ਵੀ ਜਾਣੀ ਆਮ ਬੰਦਾ ਜਿਹੜਾ ਕੋਈ ਫੁੱਲ ਫੁੱਲ ਲਾਈਟਾਂ ਮਾਰ ਕੇ ਮੂਹਰੇ ਆਉਂਦਾ ਮੋਟਰ ਮੋਟਰਸਾਈਕਲਾਂ ਜਾਂ ਕਾਰਾਂ ਵਾਲਿਆਂ ਨੂੰ ਬਹੁਤ ਹੀ ਆਦਤ ਆ ਫੁੱਲ ਬੀਮ 'ਤੇ ਆਉਂਦੇ ਅਤੇ ਉਹਨੇ ਉਦੋਂ ਇੱਥੇ ਕਰਕੇ ਬੀਮ ਮਾਰਿਆ ਫਿਰ ਪਤਾ ਲੱਗੂ ਵੀ ਹਾਂ ਮੂਹਰੇ ਪਤੰਦਰ ਕੀ ਆਉਂਦਾ ਹੈ ਨਾ ਅਤੇ ਆ ਸਟੀਅਰਿੰਗ ਦੀ ਆਪਾਂ ਸੈਟਿੰਗ ਇੱਥੇ ਕਰਤੀ ਅਤੇ ਮਰਸਡੀਜ਼ ਦਾ ਲੋਗੋ ਸੈਂਟਰ 'ਚ ਕਰਤਾ ਮੈਂ ਕਿ ਭਾਅ ਜੀ ਮੇਰਾ ਕੈਪ ਢਿੱਲਾ ਵਾ ਲੂਜ਼ ਆ ਵੀ ਕੱਲ੍ਹ ਨੂੰ ਜੋ ਟਰੈਕਟਰ ਆਪਾਂ ਤੋਰ ਕੇ ਦੇਖਾਂਗੇ ਰੋਡ 'ਤੇ ਅਤੇ ਉਦੋਂ ਇਹਦੀ ਆਪਾਂ ਨਾਲੇ ਤਾਂ ਟਰਾਈ ਲੈ ਲਾਂਗੇ ਸਾਰੀ ਓਕੇ ਕਰਕੇ ਅਤੇ ਨਾਲੇ ਇਹਦਾ ਆਹ ਚੀਜ਼ ਦੇਖ ਲਾਂਗੇ ਵੀ ਕਿੱਥੇ ਸੈਂਟਰ ਆਉਂਦਾ ਜਿੱਥੇ ਇਹਦਾ ਸੈਂਟਰ ਆ ਗਿਆ ਇਹਨੂੰ ਆਪਾਂ ਉੱਥੇ ਲਾ ਦਿਆਂਗੇ ਇੱਧਰ ਆ ਮੈਸੀ ਵਾਲੀ ਰੇਸ ਹੋ ਗਈ ਵਾਟਰ ਸਪਰੇਟਰ ਹੋ ਗਿਆ ਫਰੰਟ 'ਤੇ ਆਪਣੇ ਦੂਜੇ ਵੱਡੇ ਟਾਇਰ ਹੋ ਗਏ ਪਿੱਛੇ 14 9 28 ਦੇ ਹੋ ਗਏ ਇਹ ਸਾਰੀਆਂ ਚੀਜ਼ਾਂ ਵੀਰੇ ਤਕਰੀਬਨ ਕੰਪਲੀਟ ਹੋ ਗਈਆਂ ਹੋਲਨ ਵਾਲਾ ਸਲਾਂਸਰ ਹੋ ਗਿਆ ਅਤੇ ਇੱਧਰ ਆਪਣਾ ਫਾਰਮ ਟਰੈਕ 60 ਖੜਾ ਜੈਨੂਅਨ ਟਰੈਕਟਰ ਆ ਵੀਰੇ ਟੋਟਲੀ 97 ਮਾਡਲ ਆ ਇੱਕ ਸਿਰਫ ਹੱਬ ਦੁਆਰੇ ਪਈ ਹੋਈ ਹੈ ਵੀਰੇ ਟੋਟਲ ਟਰੈਕਟਰ ਦੇ ਹੱਬਾਂ ਦੇ ਨਟ ਵੀ 4 ਦੇ ਰੀਨਲ ਆ ਤੀਜਾ ਜੋੜਾ ਟਾਇਰਾਂ ਦਾ ਵੀਰੇ ਮੜਗਾੜ ਤੱਕ ਸਾਰਾ ਟਰੈਕਟਰ ਛਤਰੀ ਤੱਕ ਵੀ ਨਾਲ ਦੀ ਆ ਸਿਰਫ ਤੀਜਾ ਸਲਾਂਸਰ ਆ ਵੀਰੇ ਜਿਹੜਾ ਇਹਦਾ ਦੂਜਾ ਸਲਾਂਸਰ ਸੀਗਾ ਉਹ ਗਲਤੀ ਕਰਕੇ ਡੈਡੀ ਹੁਣਾਂ ਦੀ ਨਾਲ ਵੀਰੇ ਚਾਦਰਾਂ ਥੱਲੇ ਲੱਗ ਗਿਆ ਆਪਣਾ ਪਹਿਲਾਂ ਛੱਡ ਨੀਵਾਂ ਹੁੰਦਾ ਸੀ ਉਹਦੇ ਨਾਲ ਲੱਗਣ ਕਰਕੇ ਅਤੇ ਉਹ ਸਲਾਂਸਰ ਵਿੰਗਾ ਹੋ ਗਿਆ ਸੀ ਅਤੇ ਉਦੋਂ ਬਾਅਦ ਆਪਾਂ ਸਲਾਂਸਰ ਇਹ ਤੀਜਾ ਚੇਂਜ ਕੀਤਾ ਪਹਿਲਾਂ ਸਲਾਂਸਰ ਥੋੜ੍ਹਾ ਜਿਹਾ ਜੰਗਾਲ ਜਿਹਾ ਖਾ ਗਿਆ ਸੀ ਅਤੇ ਸਾਈਡ ਸੂਡ ਗਲਾਸ ਸਾਰੇ ਇੱਥੇ ਵੀ ਲਾ ਕੇ ਰੱਖਿਆ ਪਿੱਛੇ ਯੂ ਪਾਈਪ ਆਪ ਖੁਦ ਬਣਾ ਕੇ ਮੇਰੀ ਲਾਈ ਹੋਈ ਆ ਅਤੇ ਹਾਈਲਕਸ ਦੀਆਂ ਲਾਈਟਾਂ ਇਹ ਆ ਕੋਈ ਦੇਸੀ ਚੀਜ਼ ਨਹੀਂ ਲਾਈ ਹੋਈ ਵੀਰੋ ਆ ਦੇਖੋ ਜੀ ਫੋਕਸ ਦੇਖੋ ਜੀ ਚੈੱਕ ਕਰਕੇ ਵੀ ਹਾਈਲਕਸ ਹੀ ਆਉਂਦਾ ਜੀ ਜਾਣੀ ਵੀਰੇ ਕੰਮ ਸ਼ੌਂਕ ਦਾ ਹੀ ਆ ਹੁੱਕ ਹੱਕ ਸਾਰੀ ਪਿੱਛੇ ਵੀਰੇ ਜੈਕ ਜੁੱਕ ਅਤੇ ਟਾਪ ਲਿੰਕ ਡਰਾਈਵਰ ਸਾਰਾ ਕੁਛ ਨਾਲ ਦਾ ਵੀਰੇ ਟਰੈਕਟਰ ਦਾ ਅਤੇ ਫੋਰਡ 3600 ਚਲੋ ਵੀਰੇ ਮਨ ਖੁਸ਼ ਹੋਇਆ ਜਿੱਦਾਂ ਦੀ ਆਪਾਂ ਚੀਜ਼ ਬਣਾਉਣੀ ਸੀ ਉੱਦਾਂ ਦੀ ਬਣ ਗਈ ਬਾਕੀ ਦੇਖਦੇ ਹਾਂ ਭਰਾ ਹੁਣਾਂ ਨੂੰ ਕਿੰਨਾ ਕੁ ਵਧੀਆ ਲੱਗਦਾ ਵੀਰ ਅਤੇ ਇੱਧਰ ਛਤਰੀ ਛੁਤਰੀ ਅੰਦਰਲਾ ਬੋਕਸ ਹੋ ਗਿਆ ਇਹ ਸਾਰੀਆਂ ਚੀਜ਼ਾਂ ਵੀਰੇ ਕੰਪਲੀਟ ਕਰਤੀਆਂ ਅਤੇ ਇੱਥੋਂ ਬੈਠ ਕੇ ਦੇਖੋ ਜੀ ਉਹ ਸੁੱਚਾਂ ਵੀਰੇ ਬਿਲਕੁਲ ਪੂਰੇ ਢੰਗ 'ਚ ਲੱਗੀਆਂ ਹੋਈਆਂ ਇੱਥੋਂ ਬੈਠਿਆਂ ਦਾ ਆਰਾਮਦਾਰੀ ਦੇ ਨਾਲ ਹੱਥ ਜਾਂਦਾ ਆਹ ਬੰਦ ਹੋ ਗਈਆਂ ਜੀ ਆਹ ਸੁੱਚ ਇੱਕ ਸਪੇਅਰ ਲਾਤੀ ਆਪਾਂ ਲੰਮੀ ਜੇ ਕੋਈ ਹੋਰ ਚੀਜ਼ ਸਪੈਸ਼ਲ ਚਲਾਉਣੀ ਆ ਵੈਸੇ ਪੱਖੇ ਦੀ ਮੈਂ ਇੱਥੇ ਲਾਉਣੀ ਨਹੀਂ ਸੀ ਫਿਰ ਪੱਖੇ ਦੀ ਆਪਾਂ ਨੂੰ ਇੱਥੋਂ ਦੀ ਤਾਰ ਕੱਢਣੀ ਪੈਣੀ ਸੀ ਆਪਾਂ ਉਹ ਨਹੀਂ ਕੱਢਣੀ ਆਪਾਂ ਇੱਥੋਂ ਦੀ ਹੀ ਲਾਉਣੀ ਆ ਅਤੇ ਆਹ ਆਪਣਾ ਟ੍ਰੇਨ ਵਾਲਾ ਜਿਹੜਾ ਪੁਰਜਾ ਹੈ ਇਹ ਇੱਦਾਂ ਇਹ ਮੈਂ ਲਾ ਤਾ ਇੱਥੇ ਵੀ ਦੇਣਾ ਸੀ ਉਂਗਲੀ ਪਾ ਕੇ ਵਜਾਉਣ ਨੂੰ ਨਹੀਂ ਪਰ ਮਨ ਦੀ ਰੀਝ ਸੀ ਬਾਈ ਹੁਣੀ ਕਹਿੰਦੇ ਵੀ ਐਂ ਖਿੱਚ ਕੇ ਵਜਾਉਣਾ ਆਪਾਂ ਇੱਥੋਂ ਅਤੇ ਇਹ ਰੱਸੀ ਵੀਰੇ ਸਪੈਸ਼ਲ ਦੁਬਈ ਵਾਲੀ ਆ ਮਿਲ ਤਾਂ ਇੱਥੋਂ ਵੀ ਜਾਂਦੀਆਂ ਹੋਣੀਆਂ ਪਰ ਵੀਰੇ ਦੁਬਈ ਤੋਂ ਆਈ ਹੋਈ ਆਪਣੇ ਕੋਲ ਸਾਂਭ ਕੇ ਰੱਖੀ ਹੋਈ ਸੀ ਬਾਪੂ ਹੁਣਾਂ ਦੀ ਲਿਆਂਦੀ ਹੋਈ ਅਤੇ ਇਹਨੂੰ ਵੀਰੇ ਅੱਗੇ ਪਿੱਛੋਂ ਗਰਮ ਗਰਮ ਕਰਕੇ ਅਤੇ ਪੂਰਾ ਵਧੀਆ ਕੜਾ ਕੁੜਾ ਬਣਾ ਕੇ ਇਹਦੇ ਵਿੱਚ ਛੱਲੇ ਵਾਲਾ ਪਾ ਕੇ ਅਤੇ ਐਨ ਜਾਣੀ ਟੌਰ ਨਾਲ ਬਣਾਤਾ ਅਤੇ ਆਹ ਸਾਈਡ ਗਲਾਸ ਵੀ ਆਪਣਾ ਸਾਫ਼ ਕਰਨ ਵਾਲਾ ਵੀਰੇ ਖੜ੍ਹੇ ਟਰੈਕਟਰ 'ਤੇ ਮਿੱਟੀ ਜੰਮ ਗਈ ਅਤੇ ਕੱਲ੍ਹ ਉਹਨੇ ਧੋਵਾਂਗੇ ਚਮਕਾਵਾਂਗੇ ਅਤੇ ਮਾਰਦੇ ਹਾਂ ਗੇੜੀ ਗੂੜੀ ਅਤੇ ਆਹ ਸਾਈਡ ਗਲਾਸ ਆਪਾਂ ਵੀਰੇ ਨਵਾਂ ਪਾਇਆ ਅਤੇ
ਬਾਕੀ ਹੋਰ ਵੀਰੇ ਤੁਹਾਨੂੰ ਜੇ ਕੋਈ ਲੱਗੀ ਟਰੈਕਟਰ 'ਚ ਘਾਟ ਵਾਧ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਹਿਸਾਬ ਨਾਲ ਵੀਰੇ ਟਰੈਕਟਰ ਓਕੇ ਆ, ਪਰ ਜਿੰਨਾ ਚਿਰ ਵੀਰੇ ਕਸਟਮਰ ਨੂੰ ਡਿਲੀਵਰੀ ਨਹੀਂ ਜਾਂਦੀ ਉਨਾ ਚਿਰ ਵੀਰੇ ਟਰੈਕਟਰ 'ਚ ਘਾਟਾਂ ਲੱਗੀ ਜਾਂਦੀਆਂ ਵੀ ਹਾਂ ਯਾਰ ਆ ਵੀ ਸੀ ਹੈ ਨਾ। ਇਹਦੇ ਜਿਹੜੀ ਆਪਾਂ ਵਾਇਰਿੰਗ ਕੀਤੀ ਹੈ ਵੀਰੇ ਨਵੇਂ ਮਾਡਲ ਦੀ ਕੀਤੀ ਹੈ, ਫਾਰਮ ਟਰੈਕ 60 ਦੀ, ਅਤੇ 60-55 ਵਾਲੀ ਲਾ ਲਓ, ਫਾਰਮ ਟਰੈਕ 60 ਵਾਲੀ ਲਾ ਲਓ, ਤਕਰੀਬਨ ਮੇਰੇ ਹਿਸਾਬ ਨਾਲ ਵੀਰੇ ਸੇਮ ਜਿਹੀ ਹੀ ਹੁੰਦੀ ਆ ਉਹ। ਅਤੇ ਬਾਕੀ ਕੋਈ ਲੱਗੇ ਤਾਂ ਵੀਰੇ ਤੁਹਾਨੂੰ ਘਾਟ ਜ਼ਰੂਰ ਦੱਸਿਓ ਵੀਰੇ, ਕਿਉਂਕਿ ਟਰੈਕਟਰ ਦੇਣ ਤੋਂ ਪਹਿਲਾਂ ਆਪਾਂ ਨੂੰ ਇਹ ਵੀ ਹਾਂਜੀ ਕੋਈ ਘਾਟ ਨਾ ਰਹਿ ਜੇ ਬਾਈ, ਉਹਨਾਂ ਨੂੰ ਸਿਰਫ ਮੇਰੇ ਹਿਸਾਬ ਨੈੱਕ ਸਟਿੱਕਰ ਰਹਿ ਗਏ ਵੀਰੇ ਲਾਉਣ ਵਾਲੇ। ਠੀਕ ਆ ਜੀ, ਓਕੇ ਜੀ।